ਤੇ ਨਹੀਂ ਯਾਰ ਅਸੀਂ ਆਪਣੀ ਮਰਜ਼ੀ ਨਾਲ ਅਗਲਾ ਸਾਨੂੰ ਪੈਸੇ ਦਿੰਦਾ ਕੱਟ ਕੇ, ਠੀਕ ਆ, ਆਪਣੀ ਮਰਜ਼ੀ ਨਾਲ ਟਾਈਮ ਲਵਾਉਂਦਾ ਸਭ ਕੁਛ ਇਸ ਕਰਕੇ। ਹੁਣ ਆ ਗੁਰਪ੍ਰੀਤ ਹੁਣੀ ਕਿੰਨੇ ਕੁ ਇੰਗਲਿਸ਼ ਜਾਣਦੇ ਸੀਗੇ, ਬੜੀ ਵਧੀਆ ਬਾਜਦੇ ਸੀ ਸਾਡਾ ਵੀਕ ਦਾ ਭੈਣ ਚੋ ਕਮਾਈ ਜਾਂਦੇ ਆ, ਕਿੰਨੀ ਕੁ ਕਿਤੇ ਇੰਗਲਿਸ਼ ਦੇ ਮਾਸਟਰ ਲੱਗੇ ਸੀ। ਕੀ ਗੁਰਪ੍ਰੀਤ ਕੀ ਕਰਾ ਟਰੱਕ ਚਲਾਉਂਦਾ? ਟਰੱਕ ਚਲਾਉਂਦਾ ਉਹ, ਹੁਣ ਸੈਮੀ ਟਰੱਕ ਦਾ ਬਣਾ ਕੇ ਲਿਆ ਲਾਇਸੈਂਸ। ਅੱਛਾ, BWU ਦਾ ਬਣਾ ਕੇ ਲਿਆ ਆ ਸਿਡਨੀ ਤੋਂ। ਅੱਛਾ, ਮੈਨੂੰ ਕਹਿੰਦਾ ਕਹਿੰਦਾ ਭਾਜੀ ਤੁਸੀਂ ਤਾਂ ਹੁਣ ਕਹਿੰਦਾ ਕਰਦੇ ਨੀ, ਕਹਿੰਦਾ ਹੁਣ ਮੈਂ ਕੋਈ ਨੀ ਕਰਦੇ ਭਾਜੀ ਤੁਸੀਂ ਵੀ ਕਰਦੇ ਆ ਮੇਰਾ ਭਰਾਵਾ। ਬਾਕੀ ਜਿੱਥੇ ਮਾਲਕ ਨੇ ਰੱਖਣਾ। ਨਹੀਂ ਭਾਜੀ ਇੱਦਾਂ ਨੀ, ਮਾਲਕ ਤਾਂ ਕਹਿੰਦਾ ਬਾਅਦ ਕਹਾਂ ਨੂੰ ਕਰ ਤਾਂ ਸੀ। ਨਹੀਂ ਨਹੀਂ ਜਿੱਥੇ ਮਾਲਕ ਨੇ ਰੱਖਣਾ, ਮਤਲਬ ਕਿ ਗਲੇਨ ਨੇ ਮੇਰੇ ਦਿਲ ਜੇ ਤੂੰ ਲੈ ਗਿਆ ਭਾਜੀ, ਬੰਦਾ ਦਿਲ ਜੇ ਤੂੰ ਲੈ ਗਿਆ। ਇਹਨਾਂ ਨੂੰ ਜਦੋਂ ਬੰਦੇ ਦੀ ਜ਼ਰੂਰਤ ਹੁੰਦੀ ਆ ਨਾ, ਉਦੋਂ ਤੇ ਬੜੇ ਤਰਲੇ, ਉਦੋਂ ਇਹ ਬਹੁਤ ਮਿੱਠੇ ਪਿਆਲੇ ਹੋ ਜਾਂਦੇ ਆ। ਜਿਸ ਟਾਈਮ ਬੰਦੇ ਨਹੀਂ ਹੁੰਦੀ ਨਾ, ਫੇਰ ਕਹਿੰਦੇ ਤੂੰ ਹੈ ਕੌਣ ਵਾ। ਹਾਂ ਹਾਂ, ਫੇਰ ਬੇਇੱਜ਼ਤੀ ਕਰਦੇ ਨੇ। ਇਹ ਤਾਂ ਹੈਗਾ ਫੇਰ ਇੱਜ਼ਤ ਨੀ ਬੰਦੇ ਦੀ ਕਰਦੇ। ਕਮਲ ਆ ਗਿਆ ਸੀ ਤੇਰੀ ਇੱਜ਼ਤ ਜਾਂਦੀ ਰਹੀ ਸੀ, ਕਮਲ ਗਿਆ ਫੇਰ ਠੀਕ ਆ। ਜੇ ਸ਼ੇਰੇ ਹੁਣੀ ਰਹਿੰਦੇ ਫਿਰ ਕਮਲ ਨੂੰ ਵੀ ਲਾਗੇ ਲੱਗਣ ਦਿੰਦਾ ਸੀ ਇਹ, ਨਾਲ ਇਹ ਵੀ ਗੱਲ ਆ। ਫਿਰ ਕਮਲ ਨੂੰ ਕਹਿੰਦਾ ਬਰੋਕ ਵੀ ਕੱਟ ਜਾਂਗੇ। ਸ਼ੇਰਾ ਨਗਦ ਵੀ ਲੈ ਗਿਆ ਸੀ ਕੁਝ? ਨਹੀਂ, ਕਿੰਨੇ ਨਗਦ ਕਿੰਨੇ ਖੜੇ ਹਨ ਸ਼ੇਰੇ ਨੇ? ਖੜੇ ਹਨ ਕਿਸੇ ਨੇ ਨਗਦ ਕਿਤੇ ਇਹਦੇ ਕੋਲੋਂ, ਗਲਿੰਨ ਕੋਲੋਂ? ਨਹੀਂ ਨਹੀਂ ਨਹੀਂ, ਕਿਸੇ ਨੇ ਵੀ ਨਹੀਂ ਫੜੇ। ਪਹਿਲਾਂ ਸ਼ੇਰਾ ਕਹਿੰਦਾ ਸੀ ਮੈਂ ਫੜ ਲੈਣਾ ਭਾਜੀ ਇਹਦੇ ਕੋਲ $20,000, ਤੂੰ ਕਹਿੰਦਾ ਨਹੀਂ ਛੱਡੋ ਫਿਰ, ਕਹਿੰਦਾ ਕੱਲ੍ਹ ਹੀ ਆਪਣੀ ਕ੍ਰੈਡੀਬਿਲਟੀ ਖਰਾਬ ਕਰਨੀ ਆ। ਮੈਂ ਕਿਹਾ ਉਹਨੇ ਦੇਣੇ ਨਹੀਂ ਹੈਗੇ। ਨਹੀਂ ਮੈਂ ਮੈਂ ਜਦੋਂ ਇੰਡੀਆ ਗਿਆ ਹਾਂ, ਮੈਨੂੰ ਕਹਿੰਦਾ ਸੀ ਗਲਿੰਨ, ਹਾਂ ਆ ਕਹਿੰਦਾ ਸੀ ਚਾਹੀਦਾ 5-6 ਹਜ਼ਾਰ ਦੱਸ ਦੇ। ਮੈਂ ਕਿਹਾ ਨਹੀਂ, ਮੈਨੂੰ ਕਹਿੰਦਾ ਹੌਲੀ ਡੱਬੇ ਖੜਨੀ ਉਹਦੇ ਦਿੰਦਾ। ਮੈਂ ਕਿਹਾ ਨਹੀਂ, ਅੱਛਾ ਮੈਂ ਕੁਝ ਨਹੀਂ ਲੱਗੀ ਆ ਉਠਾਉਂਦੇ ਹੈਗਾ। ਹੁਣ ਤਾਂ ਤੁਹਾਨੂੰ ਮਿਲ ਜਾਣੇ ਚਾਹੀਦੇ ਆ, ਆਹ ਮਹੀਨੇ 'ਚ ਮਿਲਣੇ। ਅੱਛਾ ਅੱਛਾ ਅੱਛਾ, ਟੈਕਸ ਦੇ ਦਿੱਤੇ ਇਹਨਾਂ ਨੇ? ਹਾਂ ਹੋਰ ਕਿਆ ਹੋ ਗਿਆ, ਹੁਣ ਉਹ ਹੱਥ 'ਚ ਨਹੀਂ ਦਿੰਦੇ ਟੈਕਸ, ਹੁਣ ਸਭ ਕੁਝ ਬੈਂਕ 'ਚ ਜਾਂਦਾ। ਕਿੰਨੇ ਘੰਟੇ ਲੱਗਦੇ ਵੀਕਦੇ ਬਣਾਉਂਦੇ ਆ ਇਹ? ਮੈਂ ਕਦੇ ਵੇਖੇ ਹੀ ਨਹੀਂ। ਹਾਂ ਕਦੀ ਨਹੀਂ ਵੇਖੀ। ਮੈਂ ਮੈਸੇਜ ਕੀਤਾ ਸੀ ਐਤਕੀ, ਮੇਰੇ ਪੈਸੇ ਕੱਟ ਲਏ ਸੀ $100, ਮੈਂ ਕਿਹਾ ਤੂੰ ਮੇਰੇ ਪੈਸੇ ਕੱਟੇ ਹੋ ਜਾਣੀ, ਮੇਰਾ ਕੀ ਟਾਈਮ ਲੱਗਦਾ, ਕਿਆ ਕੁਛ ਲੱਗਦਾ ਮੈਨੂੰ ਇਹਦੇ ਬਾਰੇ ਦੱਸ। ਕਹਿੰਦਾ ਤੁਹਾਡੇ $45 ਇਹ ਦੂਜਾ ਲੱਗਦਾ ਆ, ਘੰਟੇ ਲੱਗਦੇ ਆ 45 ਘੰਟੇ, 40-45 ਘੰਟੇ ਤੇਰੇ ਵੱਧ ਹੋਣੇ ਚਾਹੀਦੇ ਨੇ ਭਾਜੀ। ਮੇਰੇ ਇੰਨੇ ਆ 45-43, ਇੰਨੇ ਤੇ ਸਾਡੇ ਲੱਗਦੇ ਨੇ ਇੱਕ ਦਿਨ 'ਚ 9, 8, 1, 2, 3, 4, 5, 8, 40 ਆਹੋ ਤੁਹਾਡੇ ਉੱਪਰੇ ਹੋ ਗਿਆ ਮੇਰੇ 5 ਘੰਟੇ ਘੰਟਾ ਤੇਰਾ ਵੱਧ ਲੱਗਦਾ ਹੈ ਨਾ। ਮੈਨੂੰ ਕਹਿੰਦੀ ਸਾਹਿਬ ਜੀ ਜੇ ਰੈਸਟ ਕਰਨੀ ਚਾਹੁੰਦੇ ਹੋ ਕਰੋ, ਕੋਈ ਗੱਲ ਨੀ ਕਹਿੰਦੀ। ਇੱਕ ਬੰਦਾ ਵਧੀਆ ਜੋਬ ਕਰਦਾ ਹੋਵੇ ਨੋ ਪ੍ਰੋਬਲਮ, ਉਹਨੇ ਮੈਨੂੰ ਕਦੀ ਨੀ ਆਖਿਆ ਜਦੋਂ ਕਹਿੰਦੀ ਮੈਂ ਛੁੱਟੀ ਮਾਰ ਲਾ, ਮੈਂ ਕਹਿੰਦਾ ਜਾ ਜਾ ਐਪ ਦੇ ਲੇਦਰ ਪਾਇਆ ਜੀ। ਜਦੋਂ ਅਸੀਂ ਏਦਾਂ ਨੀ ਹੈਗਾ, ਜਦੋਂ ਰਜਿੰਦਰ ਰੀਤ ਕੀ ਜੋਬ ਕਰਦੀ ਸੀ ਨਾ, ਬੜੇ ਭੈਣ ਚ ਢੋਲੇ ਦੀਆਂ ਗਾਲੇ ਹੁੰਦੇ ਸੀ ਭੈਣ ਚ।
ਗੱਲ ਸੀ ਸਾਡੀ ਕੋਈ ਭੈਣ ਚ ਪਰ ਹੁਣ ਫਸੇ ਇੱਕ ਸੂਤੇ ਗਏ ਸਾਡੀ ਭੈਣ ਚ ਕੀ ਕਰੀਏ ਅੱਛਾ ਏਰੀਏ ਦੀ ਹੁਣ ਨਹੀਂ ਕਰਦੇ ਹੈ ਨਾ ਕਿਉਂ ਕੋਈ ਕਾਰਨ ਹੋਏ ਕਰਾਂਗੇ ਹੁਣ ਸ਼ੁਰੂ ਵਿਜੇ ਵੀ ਜਿਹਦੇ ਚੱਕਰ ਕਰਕੇ ਤੇ ਉਦਾਂ ਹੀ ਨਹੀਂ ਕੀਤਾ ਨਹੀਂ ਉਦਾਂ ਹੀ ਨਹੀਂ ਕੀਤਾ ਹੈਗਾ ਬੇਬੀ ਵੀ ਨਿੱਕਾ ਸੀ ਹੈ ਨਾ ਚੱਲ ਮਾਲਕ ਸੈਕਟਿੰਗ ਕਰਨੀ ਭਰਾਵਾ ਸਾਰਿਆਂ ਦੀ ਸਾਡਾ ਬੰਦਾ ਕਹਿੰਦਾ ਦਲਜੀਤ ਸਾਹ ਦੇਖਣ ਜਾਣਾ ਹੈ ਪਾਪਾ ਦਲਜੀਤ ਨਹੀਂ ਉਹ ਦੂਜਾ ਨਹੀਂ ਦਲਜੀਤ ਸਾਹ ਨੇ ਆਉਣਾ ਅਗਲੇ ਮਹੀਨੇ ਅੱਛਾ 200 ਡਾਲਰ ਟਿਕਟ ਵਾ ਮੈਂ ਕਿਹਾ ਜਾ ਜਾ ਕੋਈ ਗੱਲ ਨਹੀਂ ਭਰਾ ਪਾਪਾ ਕਹ ਭੈਣ ਜੀ ਸਾਰੀ ਜ਼ਿੰਦਗੀ ਤੇ ਨਿਕਲ ਗਈ ਅਸੀਂ ਕਿਤੇ ਗਏ ਨਹੀਂ ਤੁਸੀਂ ਤਾਂ ਦੇਖ ਲਓ ਕੁਝ ਵਧੀਆ ਗਾਈ ਤੇ ਭਰਾ ਜੀ ਹਾਂ ਕਦੀ ਕਹਿੰਦਾ ਪਾਪਾ ਮੈਂ 90 ਡਾਲਰ ਟਿਕਟ ਲੈਣੇ ਕਦੀ ਕਹਿੰਦਾ ਪਾਪਾ 180 ਵਾਲੀ ਲੈਣੀ ਆ ਮੈਂ ਕਿਹਾ ਜਿਹੜਾ ਵੀ ਤੇਰਾ ਦਿਲ ਕਰਦਾ ਭਰਾਵਾ ਉਹੀ ਲੈ ਲਾ ਤੂੰ ਜਿਹੜਾ ਤੇਰਾ ਦਿਲ ਕਰਦਾ ਕਿਸਾਨ ਅੰਦੋਲਨ ਚ ਬਹੁਤ ਪੈਸੇ ਲਾਏ ਹਨ ਇਹਨੇ ਕਿਹਨੇ ਦਲਜੀਤ ਸਾਹ ਨੇ ਹਾਂ 1 ਕਰੋੜ 20 ਲੱਖ ਦਿੱਤਾ ਸੀ ਇਹਦਾ ਇਹਨੇ ਪੈਸੇ ਦੇ ਦਿੰਦੇ ਨੇ ਕਿਹਨੇ ਲਾਇਆ ਵੀ ਵਹਿ ਨਾ ਕਿਸੇ ਨੇ ਦਿੱਤਾ 1 ਰੁਪਏ ਅੰਦਰੋਂ ਦੀ ਤਾਂ ਮੂਸੇ ਵਾਲੇ ਨੇ ਬਹੁਤ ਦਿੱਤਾ ਪੈਸਾ ਸਕਾਈ ਹੋ ਗਿਆ ਭਾਜੀ ਪਰ ਦਿਲੋਂ ਚੱਲਿਆ ਸੀ ਦੀਪ ਸਿੱਧੂ ਹਾਂ ਉਹ ਤਾਂ ਬੰਦਾ ਸਭ ਕੁਝ ਛੱਡ ਗਿਆ ਸੀ ਭਾਜੀ ਆਪਣੇ ਪਿੰਡ ਚ ਬੜੇ ਮੁੰਡੇ ਮਰਦੇ ਨੇ ਖਬਰ ਦੇਖ ਲਿਆ ਸੀ ਕਹਿੰਦੇ ਰਾਜੂਆ ਨੂੰ ਸਾਡੇ ਕੋਲ ਟਰੈਕਟਰ ਸੀ 265 ਹਾਂਜੀ ਮੇਰੇ ਚਾਚਾ ਕੋਲ ਸੀ 275 ਸਾਡੇ ਵਾਲੀ ਦੀ ਪਾਵਰ ਸੀ 30 ਉਹਦੀ ਪਾਵਰ ਸੀ 35 ਤੇ ਜਿਹੜਾ 265 ਸੀ ਜ਼ਿਆਦਾ ਭੱਜਦਾ ਸੀ 265 ਉਹਨੇ ਆਖਣਾ ਕਹਿੰਦਾ ਲੈ ਸਾਡੇ ਜੀ 35 ਪਾਵਰ ਤੁਹਾਡੇ ਜੀ 30 ਜਿਵੇਂ ਫੁਕਰੀ ਨੂੰ ਮਾਰਦੇ ਇੱਕ ਤੇ ਗੁੱਸੇ ਗੁੱਸੇ ਜੀ ਭੱਜ ਫੱਟੀਆਂ ਬੰਨਲੀਆਂ ਪਿਛਲੀਆਂ ਹੈ ਨਾ ਫੱਟੀਆਂ ਕਿਹੜੀਆਂ ਬੈਕ ਦੋਵਾਂ ਲਿਫਟਾਂ ਨੂੰ ਪਾ ਲਿਆ ਰੱਸਾ ਜਿਵੇਂ ਫੁਕਰੀ ਪਾਣਾ ਮੈਂ ਵੀ ਨਿਕਲਾ ਖਿੱਚ ਕੇ ਖੜਦਾ ਉਹਨੇ ਵੀ ਦੇ ਦਿੱਤੀ ਮੈਂ ਦੀਦੀ ਹਮੇਸ਼ਾ ਟਰੈਕਟਰ ਉਹ ਖਿੱਚਦਾ ਜਿਹਦੇ ਚੱਕਰ ਜ਼ਿਆਦਾ ਹੋਣ ਠੀਕ ਆ ਅਤੇ ਕੁਝ ਮੈਂ ਇਹਦਾ ਫਿਰੀ ਕਰ ਲਈ ਫਿਰ ਅਸੀਂ ਮੈਂ ਕਰਦੀ ਮੈਂ ਡਰਾਫ ਜਿਹੜੀ ਮੈਂ ਪੂਰੀ ਚੁੱਕ ਦਿੱਤੀ ਉਹਦੇ ਟਰੈਕਟਰ ਦੇ ਟਾਇਰ ਲੱਗੇ ਟਰੈਕਟਰ ਪਿੱਛੇ ਚੁੱਕਿਆ ਗਿਆ ਉਹਨਾਂ ਭੈਣ ਚੋਦਰ ਵਧੀਆ ਜਿੱਤ ਗਿਆ ਖਬਰਾਂ ਬਹੁਤ ਸਾਰੀਆਂ ਘਟਨਾਵਾਂ ਦੇ ਉੱਤੇ ਵਿਚਾਰ ਚਰਚਾ ਸ਼ੁਰੂ ਕਰਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅਰਸ਼ਦੀਪ ਜੀ ਜੀ ਸਤਿ ਸ਼੍ਰੀ ਅਕਾਲ ਕੀ ਮੈਂ ਲਾਣਾ ਮੈਂ ਲਾਣਾ ਮੋਬਾਈਲ ਚਾਰਜ ਹਾਂ ਨਿਸ਼ਾਨੀ